तरह होर ने बहुत सारी एडवेंचर कहानियां सुनिया सी कि असि भी एक यात्रा करिए। तो उन्होंने सब तो छोटा रूट सब तो पहला अपने वास्ते चुनिया ताकि पहली यात्रा उन्होंने सही हो सके। सिंगापुर तक का उन्होंने रूट चुनिया। इस वास्ते उन्होंने बहुत सारिया तैयारियां कीतिया। उन्होंने इंटरनेशनल ड्राइविंग लाइसेंस बनवाए, इंटरनेशनल कॉर्नेट ले ताकि मोटरसाइकिलों ले जाने की आज्ञा मिले। और उन्होंने इस वास्ते तकनीकी जानकारियां लिया कि मोटरसाइकिल रस्ते च खराब हो किस तरह ख्याल रखा जाए, किस तरह उस काबू पाया जा सके उन्होंने समस्यावान के उत्ते। उन्होंने अपनी सारी तैयारी की, एक महीने की यात्रा उन्होंने मकसद विच रखा सी अगे। इथो 26 जनवरी 2019 इथो चले। इस वास्ते उन्होंने थोड़ा जा केंद्रीय मंत्री हरसिमरत कौर बादल वगैरह तो थोड़ा जा आर्थिक मदद भी ली। सो हम मैं थोड़ा लेखक बारे थोड़ी जी जानकारी दे दिया। किताब तुसी पढ़ोगे बहुत मजेदार है। बहुत बारी मैं ऐसा लगे कि मैं इन्होंने नाल ही एक मोटरसाइकिल से जा रही हूं ते मैं भी सफर कर रही हूं। पूरा मैं अपने आप उस महसूस कर रही थी, खुपया हो रहा। बहुत ही खूबसूरती नाल इन्होंने उस एडवेंचर को साडे सामने प्रस्तुत किया। सो एडवेंचर प्रेमी जड़े है इसमें एक गाइड की तरह भी ले सकते हैं। बहुत सारिया जड़िया इन्होंने चीजा दसिया ने भी इस तरह समस्याव आदि ने। लेखक जो है हालांकि यह उन्होंने पहली किताब है पर लेखनी उन्होंने पुरानी है, बहुत पुरानी, असि हर रोज पढ़ते हैं। लेखक को अज मैं थोड़े सामने रूबरू कर जा रही हूं। यह भी एक नवा मैं थोड़े सामने एक अध्याय छोड़न जा रही है कि पहली बार एक लेखक खुद आके इतने बोलेंगे। सो लेखक है साढ़े दैनिक ब्यूरो दैनिक जागरण के ब्यूरो चीफ मिस्टर गुरप्रेम लहरी मौजूद ने। मैं इन्हों बुला चाहूंगी कि मैं चाहूंगी कि अपने जो विचार है सांझे कर। जिहड़ा ये काम है सिर्फ सहज सेवावां दा, पर सहज सेवावां पिछे हटियां हुई ने, उन्हां दीआं चलो अपनी समस्यावां ने अपन जो राजनीतियां ने और अलग इशू है। चलो मैंने इतने इनवाइट किया, मैं धन्यवाद करता। और मैडम ने काफी कुछ यात्रा के बारे दस दिता। और वैसे मैं जो है बुलेट चलाने का शौक है, इसलिए असं जी ये चूज किया कि अभी बुलेट के उत्ते सफर करिए, क्योंकि वैसे बायर भी जाया जा सकता है, बाय कार भी जाया जा सकता है। और इन्होंने जो सारी कंट्रीज से गए, मैं इस तो पहला बायर जरा मैं उसे गया हुआ ऑलरेडी, मैं रोड जरा बाय रोड और बाय मोटर बाइक जरा इसलिए चुने क्योंकि मैं शौक से। और जो रास्ते समस्या आनी सी क्योंकि यह तो सू पहला पता, जो बाइक से सफर करा बाइक से तो अगर तो 110 किलोमीटर जाना हो भी समस्याव आ गया ने। और लंबा सफर से समस्याव आनिया असं पहले ही मान के चले सी। और एक क्योंकि जिस तरह पहला मैडम ने दस कि असं काफी तैयारी की बाइकर उन्होंने डिस्कस किया। एक जो मेरे दोस्त ने IAS ऑफिसर ने अजीत प्राशद जी पहला अपने ADC से और फरीदकोट के DC रहे हैं। तो मैं असि पूरे एक जो ग्रुप उन्होंने को चले गए फरीदकोट एकदम, तो उन्होंने असं कहा भी सू कुछ टिप्स दो। बाकी टिप्स तो थोड़ा पता ही है, तुम रोज ही बाइक चलाने जाने अपने देश में सारे दिन जैसलमेर तक जाने लेह तक तुरे करते हो बाइक के उत्ते। पर एक क्योंकि इंटरनेशनल जा रहे हो तो एक तुम अपनी बड़ी सारी फोटो जी प्रिंट करा रहे हो, तो मैं क्या वो कहते नहीं कहते भी तुम कल के उत्ते लगा के जानी है घरे भी जे आ गए तो घर तुम कहते आ गए तो ठीक है, ना आए तो आ गए हार चढ़ा दो। साढ़े जो साथी से विचार छ नहीं आप रहन दो पर असं क्योंकि पहले मत जाना जी गल फोटो वाली सानू काफी जसी भी हो सकता है क्योंकि इतने हादसे हुए थे पिंडे तुरे पड़ता ने अपने तो इन्नी दूर जाना है बिल्कुल हो सकता है। और खासकर नॉर्थ ईस्ट की गल करिए किन्ना डिस्टर्ब एरिया है उत्थे भी कुछ हो सकता है, पर असं इन्होंने सारा उनके मद्देनजर जो फिर भी असि यात्रा का प्लान बनाया। मैडम दस ही दिता दिल्ली और फिर लखनऊ, लखनऊ तो बाद फैजाबाद और बाराबंकी फैजाबाद और गोरखपुर, फिर दरभंगा और
ਫਿਰ ਉਸ ਤੋਂ ਬਾਅਦ ਕਿਸ਼ਨਗੰਜ ਪੁਰਸਗੰਜ ਹੁੰਦੇ ਹੋਏ ਅਸੀਂ ਵੈਸਟ ਬੰਗਾਲ ਦੇ ਵਿੱਚ ਐਂਟਰ ਹੋ ਗਏ ਸੀਗੇ। ਉੱਥੇ ਅਸੀਂ ਰਹੇ ਸੀਆਰਪੀਐਫ ਦੇ ਕੈਂਪ ਸਿਲੀਗੁੜੀ, ਫਿਰ ਉਸ ਤੋਂ ਬਾਅਦ ਗੁਹਾਟੀ, ਔਰ ਗੁਹਾਟੀ ਤੋਂ ਅਸੀਂ ਜਿਹੜਾ ਸੀਗਾ ਮੇਘਾਲਿਆ ਵਿੱਚ ਗਏ ਸ਼ਿਲੋਂਗ, ਉੱਥੋਂ ਇੱਕ ਹੋਰ ਆਸਾਮ ਆਉਂਦਾ, ਆਸਾਮ ਦੇ ਦੋ ਪਾਰਟ ਨੇ ਜਿਹੜਾ ਨੈਕਸਟ ਆਸਾਮ ਹੈ ਉਹਦੇ ਵਿੱਚ ਸਿਲਚਰ, ਔਰ ਸਿਲਚਰ ਤੋਂ ਅਸੀਂ ਇੰਫਾਲ ਗਏ ਤੇ ਉੱਥੋਂ ਫਿਰ ਸਾਰੀ ਯਾਤਰਾ ਕੀਤੀ। ਔਰ ਇੱਕ ਦੋ ਇੰਟਰਸਟਿੰਗ ਜਿਹੜੀਆਂ ਗੱਲਾਂ ਸੀਗੀਆਂ ਉਹ ਤੁਹਾਨੂੰ ਦੱਸਣਾ ਚਾਹੁੰਦਾ ਕਿਉਂਕਿ ਟਾਈਮ ਤੁਹਾਡਾ ਕਾਫੀ ਹੋ ਗਿਆ, ਤੁਸੀਂ ਜਾਣਾ ਹੋਏਗਾ, ਵੇਟ ਕਰ ਰਹੇ ਹੋ ਤੁਸੀਂ। ਤਾਂ ਉਹਦੇ ਚ ਇੱਕ ਸੀਗਾ ਕਿ ਜਦੋਂ ਨਾਰਥ ਈਸਟ ਦੇ ਵਿੱਚ ਅਸੀਂ ਗਏ ਸਿਲਚਰ ਤੋਂ ਚੱਲੇ, ਤਾਂ ਰਸਤੇ ਵਿੱਚ ਇੱਕ ਇੰਫਾਲ ਤੋਂ ਪਹਿਲਾਂ ਜ਼ਿਲ੍ਹਾ ਆਉਂਦਾ ਹੈਗਾ ਮਣੀਪੁਰ ਦਾ ਨੋਨੀ, ਉਹਦੇ ਵਿੱਚ ਅਸੀਂ ਜੇ ਕ੍ਰੋਸ ਕਰ ਰਹੇ ਸੀ ਤਾਂ ਰਾਤ ਦਾ ਸਮਾਂ ਸੀਗਾ, ਸਾਡਾ ਬਾਈਕ ਪੈਂਚਰ ਹੋ ਗਿਆ, ਔਰ ਜੋ ਬਾਈਕ ਪੈਂਚਰ ਹੋਇਆ ਤਾਂ ਉੱਥੇ ਜਿਹੜਾ ਸੀਗਾ ਸਾਨੂੰ ਮਤਲਬ ਰਾਤ ਰੁਕਣਾ ਪੈਣਾ ਸੀ। ਪਹਿਲਾਂ ਅਸੀਂ ਪੈਂਚਰ ਪੁੰਚਰ ਲਾਉਣ ਬਾਰੇ ਸੋਚਿਆ, ਪੈਂਚਰ ਨੂੰ ਰਾਤ ਥੱਕੇ ਹੋਏ ਸੀ ਕਿਉਂਕਿ ਸਵੇਰ ਦੇ ਚੱਲੇ ਸੀ, 10 ਘੰਟੇ ਸੀਗੇ ਰਾਈਡਿੰਗ ਹੋ ਚੁੱਕੀ ਸੀਗੀ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਟਿਊਬ ਬਦਲੀ, ਉਹ ਕੀ ਹੈ ਕਿ ਥੱਕੇ ਹੋਏ ਕਾਰਨ ਟਿਊਬ ਨੂੰ ਕੱਟ ਲੱਗ ਗਿਆ ਸੀ, ਇੱਕ ਨਵੀਂ ਟਿਊਬ ਬਦਲੀ ਉਸ ਨੂੰ ਵੀ ਕੱਟ ਲੱਗ ਗਿਆ, ਫਿਰ ਹੁਣ ਇਹੀ ਸੋਚਿਆ ਕਿ ਹੁਣ ਨਹੀਂ ਹੈਗਾ ਟਿਊਬ ਟੋਹ ਬਦਲੀ ਜਾਂਦੀ ਹੈ, ਹੁਣ ਤਾਂ ਇੱਥੇ ਰੈਸਟ ਕਰਦੇ ਹਾਂ, ਇੱਥੇ ਰਾਤ ਰਹਿੰਦੇ ਹਾਂ। ਤਾਂ ਕੀ ਹੋਇਆ ਕਿ ਮਣੀਪੁਰ ਦੇ ਵਿੱਚ ਬੜੀ ਵੱਡੀ ਸਮੱਸਿਆ ਹੈਗੀ ਹੈ, ਉਹ ਇਹ ਕਿ ਉਹ ਜਿਹੜੀ ਸਟੇਟ ਆ ਉਹ ਐਂਟੀ ਹਿੰਦੀ ਸਟੇਟ ਹੈ, ਔਰ ਅਸੀਂ ਦਿਹਾਤੀ ਏਰੀਆ ਦੇ ਸੀਗੇ, ਉਹ ਦਿਹਾਤੀ ਲੋਕ ਸੀ ਉਹ ਹਿੰਦੀ ਨੂੰ ਜਾਣਦੇ ਸੀ, ਤਾਂ ਉੱਥੇ ਜਿਹੜੇ ਸੀਗੇ ਸਾਨੂੰ ਲੈਂਗੁਏਜ ਦੀ ਕਾਫੀ ਪ੍ਰੋਬਲਮ ਆਈ। ਅਸੀਂ ਦਰਵਾਜ਼ਾ ਖੜਕਾਇਆ ਰਾਤ ਨੂੰ ਤਕਰੀਬਨ 11:30 ਵਜੇ ਹੋਇਆ, ਤੇ ਦਰਵਾਜ਼ਾ ਖੜਕਾਇਆ ਤਾਂ ਇੱਕ ਲੇਡੀ ਬਾਹਰ ਆਈ, ਤਾਂ ਅਸੀਂ ਉਹਨੂੰ ਕਿਹਾ ਕਿ ਜੈਂਟਸ ਨੂੰ ਭੇਜੋ, ਉਹ ਕਹਿੰਦੇ ਨਹੀਂ, ਕਹਿੰਦੇ ਇੱਥੇ ਮੈਂ ਨਹੀਂ ਜਾਣ ਸਕਦੇ, ਇੱਥੇ ਸਾਡੇ ਹੈਡਾਂ ਤੋਂ ਇਹਦੀ ਲੇਡੀ ਹੈ। ਔਰ ਮਣੀਪੁਰ ਦੇ ਵਿੱਚ ਔਰ ਉੱਥੇ ਜਿਹੜਾ ਹੈਗਾ ਆਪਣੇ ਮੇਘਾਲਿਆ ਦੇ ਵਿੱਚ ਜਿਹੜੀ ਲੇਡੀ ਹੈ ਉਹ ਫੈਮਿਲੀ ਦੇ ਹੈਡ ਹੈਗੀ ਹੈ, ਤਾਂ ਉਹਨਾਂ ਨੇ ਮਾਂ ਚਲੋ ਫਿਰ ਠੀਕ ਹੈ ਕੋਈ ਕੋਈ ਗੱਲ ਨਹੀਂ, ਮੈਂ ਉਹਨੇ ਦੱਸਿਆ ਵੀ ਤੁਹਾਡੀ ਸਾਨੂੰ ਇਹ ਸਮੱਸਿਆ, ਪਰ ਸਾਨੂੰ ਲੈਂਗੁਏਜ ਦੀ ਸਮੱਸਿਆ ਸੀ ਸਾਡੇ ਨਾਲ, ਇੱਕ ਕੁਦਰਤੀ ਰਸਤੇ 'ਚ ਇੱਕ ਬੰਦਾ ਮਿਲ ਗਿਆ ਸੀਗਾ ਮੁੰਡਾ, ਤਾਂ ਅਸੀਂ ਉਹਨੂੰ ਕਿਹਾ ਵਾ ਤੂੰ ਗੱਲ ਕਰ ਇਹਦੇ ਨਾਲ, ਸਾਨੂੰ ਤਾਂ ਮਣੀਪੁਰ ਆਉਂਦੀ ਨਹੀਂ ਹੈ, ਤਾਂ ਉਹਨੇ ਗੱਲ ਕੀਤੀ, ਕਹਿੰਦੇ ਵੀ ਇਹਦਾ ਪੰਜਾਬ ਤੋਂ ਆਏ ਨੇ ਤੇ ਅੱਗੇ ਚਿਲਣ ਸਿੰਘਾਪੁਰ, ਔਰ ਇਹਨਾਂ ਦੇ ਮੋਟਰਸਾਈਕਲ ਪੈਂਚਰ ਹੋ ਗਏ, ਇਹਨਾਂ ਰਾਤ ਰਹਿਣਾ ਇੱਥੇ, ਉਹਨਾਂ ਦੇ ਆਪਦੀ ਛੁੱਟੀ ਸੀ ਉਹਦੀ, ਮੇਰੇ ਤਾਂ ਛੁੱਟੀ ਛੋਟੀ ਜੀ ਆ, ਹੁਣ ਇਹਦੇ ਤਾਂ ਤੁਸੀਂ ਰਹਿ ਨਹੀਂ ਸਕਦੇ, ਮਾਂ ਨੇ ਅਸੀਂ ਇੱਥੇ ਰਹਿਣਾ ਕਿ ਨਹੀਂ ਕੋਈ ਹੋਰ ਜਗ੍ਹਾ ਦੱਸੋ ਜਿੱਥੇ ਰਹਿ ਸਕੀਏ। ਉਹ ਕਹਿੰਦੇ ਵੀ ਕਹਿੰਦੇ ਕਿੱਥੇ ਰਹਿਣ, ਮਤਲਬ ਕਿਸ ਤਰ੍ਹਾਂ ਦੀ ਜਗ੍ਹਾ, ਮਾਂ ਕੋਈ ਗੁਰਦੁਆਰਾ ਹੋਵੇ, ਕਹਿੰਦੇ ਕੋਈ ਗੁਰਦੁਆਰਾ ਹੈ ਨੀ, ਮਾਂ ਜੀ ਕੋਈ ਮਸਜਿਦ ਹੋਵੇ, ਕਹਿੰਦੇ ਕੋਈ ਮਸਜਿਦ ਹੈ ਨੀ, ਫਿਰ ਮਾਂ ਮੰਦਰ ਹੋਵੇ, ਕਹਿੰਦੇ ਮੰਦਰ ਵੀ ਹੈ ਨੀ, ਕਿਉਂਕਿ ਅਸੀਂ ਆਪਣੇ ਆਪ ਨੂੰ ਧਾਰਮਿਕ ਜਗ੍ਹਾ ਤੇ ਰੱਖ ਹੋਇਆ ਸੇਫ ਮਹਿਸੂਸ ਕਰਦੇ ਕਿ ਉੱਥੇ ਸੇਫ ਆ, ਤੇ ਅਸੀਂ ਕਿਹਾ ਮਾਂ ਵੀ ਹੋਰ ਕੀ ਜਗ੍ਹਾ ਕੀ ਹੈ, ਕਹਿੰਦੇ ਚਰਚ ਹੈਗੀ ਹੈ, ਮਾਂ ਚਲੋ ਸਾਨੂੰ ਚਰਚ ਦਾ ਦੋਸਤ ਉੱਥੇ ਰਹਿ ਬਣਿਆ, ਨਹੀਂ ਕਹਿੰਦੇ ਚਰਚ ਦੇ ਵਿੱਚ ਰਹਿਣ ਦੀ ਆਗਿਆ ਨਹੀਂ ਹੈਗੀ, ਉੱਥੇ ਰਹਿ ਨਹੀਂ ਸਕਦੇ, ਉੱਥੇ ਸਿਰਫ ਜਾ ਕੇ ਪ੍ਰੇਅਰ ਨਹੀਂ ਕਰ ਸਕਦੇ। ਮੈਂ ਕਿਹਾ ਅੱਛਾ, ਮਾਂ ਚਲੋ ਦੇਖਿਓ, ਮਾਂ ਚਲੋ ਕੋਈ ਗੁਰਪੁਰ ਕਮਿਊਨਿਟੀ ਹਾਲ ਵਗੈਰਾ ਹੋਵੇ ਇੱਥੇ ਕੋਈ ਪੰਚਾਇਤ ਘਰ, ਉਹ ਕਹਿੰਦੇ ਵੀ ਕੁਛ ਨਹੀਂ ਹੈ, ਤੇ ਮਾਂ ਫਿਰ ਹੁਣ ਉੱਥੋਂ ਵੀ ਹੱਲ ਨਹੀਂ ਰਿਹਾ, ਮਾਂ ਚਲੋ ਇੱਥੇ ਹੀ ਪੈ ਜਾਂਦੇ ਹਾਂ, ਤੇ ਉੱਥੇ ਸਫ਼ਰ ਅਸੀਂ ਬੱਸ ਸਟੈਂਡ ਦਾ ਬਣਾਇਆ ਸੀ, ਮਤਲਬ ਉੱਥੇ ਅਸੀਂ ਕਹਿ ਲਓ ਇੱਥੇ ਪੈ ਰਹੇ ਹਾਂ, ਉੱਥੇ ਰੇਤਾ ਰੁਤਾ ਕਾਫੀ ਸੀ ਕਿ ਪੱਲੀ ਪੁੱਲੀ ਜਦੋਂ ਇੱਥੇ ਪਹੁੰਚਾਉਣ ਨੂੰ, ਉਹ ਕਹਿੰਦੇ ਵੀ ਪੱਲੀ ਸਾਨੂੰ ਭਾਲ ਕੇ ਦਿੰਦੇ ਹਾਂ, ਪਰ ਉਹਨੇ ਇੱਥੇ ਸੇਫ ਨਹੀਂ ਹੈ, ਮਾਂ ਉਹ ਤਾਂ ਹੱਲ ਹੀ ਨਹੀਂ ਵੀ ਹੁਣ ਸੇਫ ਹੋ ਗਿਆ, ਹੁਣ ਤਾਂ ਰਾਬਾ ਸਹੀ ਹੈ ਨਾ, ਔਰ ਮੈਂ ਉਹਦੇ ਨਾਲ ਗੱਲ ਕਰਕੇ ਔਰ ਪੱਲੀ ਲੈ ਕੇ ਅਸੀਂ ਆ ਗਏ, ਪੱਲੀ ਪਛਾੜ ਤੀ, ਬਾਕੀ ਸਾਰੇ ਸਾਥੀ ਜਿਹੜੇ ਸੀਗੇ ਸਲੀਪਿੰਗ ਬੈਗ ਕੱਢ ਕੇ ਉੱਥੇ ਪੈ ਗਏ, ਤਾਂ ਮੈਨੂੰ ਉਹਨਾਂ ਨੂੰ ਕਿਉਂਕਿ ਪਹਿਲਾਂ ਦੱਸਦਾ ਸੀਗਾ ਕਿ ਇੱਥੇ ਮਤਲਬ ਆਤੰਕਵਾਦੀ ਆ ਸਕਦੇ, ਕੋਈ ਮਾਰ ਸਕਦੇ ਰਾਤ ਨੂੰ, ਮਾਂ ਚਲੋ ਹੁਣ ਦੇਖੀ ਜਾਊ, ਤਾਂ ਬਾਕੀ ਸਾਰੇ ਸਾਥੀ ਪੈ ਗਏ, ਮੈਂ ਜਿਹੜਾ ਮੇਰੇ ਨਾਲ ਮੁੰਡਾ ਗਿਆ ਸੀ ਉਹਨੂੰ ਮੈਂ ਕਿਹਾ ਕਿ ਤੁਸੀਂ ਕਿਸੇ ਕੋਲ ਗੱਲ ਨਹੀਂ ਕਰਨੀ ਬਾਕੀਆਂ ਕੋਲ, ਵੀ ਇਸ ਤਰ੍ਹਾਂ ਮਾਹੌਲ ਇੱਥੇ, ਤੇ ਮਾਂ ਉਹ ਡਰ ਜਾਣਗੇ, ਤਾਂ ਉਹ ਜੋ ਸਲੀਪਿੰਗ ਬੈਗ ਵੜ ਗਏ, ਉਹ ਸੌ ਗਏ ਰਾਤ ਦੇ ਧੁਰਾਲੇ ਮਾਰਨ ਲੱਗ ਗਏ, ਮੈਨੂੰ ਕਦੇ ਨੀਂਦ ਆ ਰਹੀ ਕਿਉਂਕਿ ਪਤਾ ਨੀ ਸਵੇਰ ਨੂੰ ਲਾਸਣ ਬੜੇ ਪੈ ਗਏ, ਹਾਂ ਪਰ ਮੈਂ ਇੱਕ ਵਾਰ ਤਾਂ ਪੈ ਗਿਆ ਸਲੀਪਿੰਗ ਬੈਗ ਚ, ਬਾਅਦ ਦੇ ਵਿੱਚ ਕੀ ਕੀਤਾ ਕਿ ਮੇਰਾ ਜਿਹੜਾ ਕੋਟ ਸੀਗਾ ਜੈਕਟਾਂ ਪਾਈਆਂ ਹੋਈ ਸੀਗੀਆਂ ਸੇਫਟੀ ਜੈਕਟਾਂ, ਮੈਂ ਬੈਗ ਤੋਂ ਬਾਹਰ ਨਿਕਲ ਕੇ ਜਿਹੜਾ ਆਪਣਾ ਆਧਾਰ ਕਾਰਡ ਜੇਬ ਦੇ ਵਿੱਚ ਪਾ ਲਿਆ, ਮੈਂ ਕਿਹਾ ਚੱਲ ਦੇਖ ਕੇ ਘਟਨਾ ਹੋ ਵੀ ਗਈ ਇਹੋ ਜਿਹੀ, ਤਾਂ ਕੋਈ ਗੱਲ ਨਹੀਂ ਪਛਾਣ ਤਾਂ ਹੋ ਜਾਵੇ ਕੌਣ ਸੀ ਬੰਦਾ ਇਹ, ਤਾਂ ਚਲੋ ਰਾਤ ਨੂੰ ਜੋ ਵੀ ਕੋਈ ਮਤਲਬ ਪੈਰ ਚਾਲ ਹੁੰਦੀ ਉੱਥੇ ਜਾਂ ਕੋਈ ਵਹੀਕਲ ਨਾ ਨਿਕਲਦਾ, ਮੈਂ ਮੁੰਡਾ ਆ ਗਏ, ਮੈਨੂੰ ਮੈਂ ਇਹੀ ਮਹਿਸੂਸ ਕਰਦਾ ਰਿਹਾ, ਬਾਕੀ ਸਾਥੀਆਂ ਨੂੰ ਸਵੇਰੇ ਸਿਆਵਾਂ ਵਿਆਹ ਕਰ ਸੀ। ਇੱਕ ਇਹ ਘਟਨਾ ਹੋ ਰਿਹਾ, ਇੱਕ ਹੋਰ ਘਟਨਾ ਸੀਗੀ ਉਹ ਇੰਟਰਸਟਿੰਗ, ਉਹ ਇਹ ਸੀ ਕਿ ਅਸੀਂ ਜਦੋਂ ਮਲੇਸ਼ੀਆ ਤੋਂ ਵਾਪਸ ਆ ਰਹੇ ਸੀਗੇ,
12 ਵਜੇ 5-7 ਮਿੰਟ ਰਹਿੰਦੇ ਹੋਣੇ ਕਿ ਅਸੀਂ ਮਲੇਸ਼ੀਆ ਤੋਂ ਇਮੀਗ੍ਰੇਸ਼ਨ ਨੂੰ ਐਗਜ਼ਿਟ ਕਰ ਗਏ ਔਰ ਜਦੋਂ ਥਾਈਲੈਂਡ ਪਹੁੰਚੇ ਤਾਂ ਥਾਈਲੈਂਡ ਦੇ ਇਮੀਗ੍ਰੇਸ਼ਨ ਸਾਨੂੰ ਐਂਟਰ ਕਰਨ ਤੋਂ ਮਨਾ ਕਰਦਾ ਕਿ ਵੀ ਸਾਡਾ ਜਿਹੜਾ ਟਾਈਮ ਖਤਮ ਹੋ ਗਿਆ। ਮੈਂ ਕਿਹਾ ਜੀ 5-4 ਮਿੰਟ ਪਏ ਨੇ ਜ਼ਿਆਦਾ ਤਾਂ 12 ਵਜੇ ਚ, ਉਹ ਕਹਿੰਦੇ 5 ਮਿੰਟ ਤਾਂ ਪਏ ਨੇ, ਤੁਸੀਂ 9 ਜਾਣੇ ਹੋ, ਇਹ 9 ਜਾਣੇ ਟਾਈਮ ਤੇ ਕਿਹੜਾ ਅੱਧਾ ਘੰਟਾ ਲੱਗੂਗਾ। ਮੈਂ ਕਿਹਾ ਕਦੋਂ ਹੋਣਾ, ਕਹਿੰਦੇ ਤੁਸੀਂ ਵਾਪਸ ਚਲੇ ਜਾਓ। ਮੈਂ ਵਾਪਸ ਕਿਵੇਂ ਜਾਈਏ, ਉਹ ਤਾਂ ਐਗਜ਼ਿਟ ਕਰਾਇਆ ਮਲੇਸ਼ੀਆ ਦਾ, ਤੇ ਮੈਂ ਕੋਈ ਹੱਲ ਇਹ ਹੈ ਵੀ 2 ਮਿੰਟ ਤੁਹਾਨੂੰ ਦਿੱਤੇ, 2 ਮਿੰਟ ਦੇ ਵਿੱਚ ਥਾਈਲੈਂਡ ਤੋਂ ਬਾਹਰ ਹੋ ਜਾਓ, ਨਹੀਂ ਤਾਂ ਅਰੈਸਟ ਕਰਾਂਗੇ। ਅਸੀਂ ਤਾਂ ਬਿਨਾਂ ਵੀ ਗੱਲ ਸੁਣੇ ਤੇ ਅਸੀਂ ਰਾਤ ਦੇ ਮਲੇਸ਼ੀਆ ਵਾਲੇ ਪਾਸੇ ਖੜ ਗਏ, ਜਿੱਥੋਂ ਤੁਹਾਡੇ ਲੈਣਾ ਖਿੱਚੇ ਹੋਈਆਂ ਤਾਂ ਮਲੇਸ਼ੀਆ ਦੇ ਬਾਰਡਰ ਤੇ ਖੜ ਗਏ, ਮਤਲਬ ਮਲੇਸ਼ੀਆ ਖੜੇ ਹਾਂ। ਜਦੋਂ ਮਲੇਸ਼ੀਆ ਦੇ ਸਾਈਡ ਤੇ ਖੜ ਗਏ ਅਸੀਂ ਆ ਕੇ, ਤਾਂ ਮਲੇਸ਼ੀਆ ਦੀ ਪੁਲਿਸ ਆ ਗਈ, ਉਹ ਕਹਿੰਦੇ ਆ ਜੀ ਤੁਸੀਂ ਮਹਾਰਾਜ ਨੇ ਐਂਟਰ ਨਹੀਂ ਕਰ ਦਿੱਤਾ, ਕਹਿੰਦੇ ਵੀ ਪਾਸਪੋਰਟ ਦਿਖਾਓ। ਮੈਂ ਪਾਸਪੋਰਟ ਕੱਢਿਆ, ਕਹਿੰਦੇ ਵੀ ਤੁਸੀਂ ਤਾਂ ਮਲੇਸ਼ੀਆ ਨੂੰ ਐਗਜ਼ਿਟ ਕਰ ਚੁੱਕੇ ਹੋ। ਮੈਂ ਕਿਹਾ ਹਾਂ ਕਰ ਚੁੱਕੇ ਹਾਂ, ਤੇ ਫਿਰ ਕਹਿੰਦੇ ਇੱਥੇ ਰਹਿਣ ਨਹੀਂ ਸਕਦੇ। ਮੈਂ ਕਿਹਾ ਤੁਸੀਂ ਸਰ ਫਿਰ ਕੋਈ ਹੋਰ ਹਾਲ ਆ, ਮੈਂ ਵੀ ਉਹ ਕਹਿੰਦੇ ਐਂਟਰ ਨਹੀਂ ਕਰ ਸਕਦੇ, ਤੁਸੀਂ ਕਹਿੰਦੇ ਵਾਪਸ ਨਹੀਂ ਆ ਸਕਦੇ, ਕੋਈ ਐਸਾ ਕੋਈ ਜਗ੍ਹਾ ਹੈਗੀ ਸਰ ਜਿੱਥੇ ਮਰਸਾਂ ਦੀ ਜਗ੍ਹਾ ਹੋਵੇ ਉੱਥੇ ਖੜੀਏ, ਨੋ ਮੈਂ ਲੈਣ ਆਉਣ ਕੋਈ ਐਸਾ ਦੇ ਉੱਥੇ ਖੜੀਏ, ਕਹਿੰਦੇ ਐਸਾ ਦੀ ਕੋਈ ਨਹੀਂ। ਮੈਂ ਹੁਣ ਕਦੀ ਲੈਣ ਤੇ ਨਿਕਲ ਜਾਣਾ, ਕਿਹੜੇ ਤੇ ਸਾਰੀ ਗੱਲ, ਤੇ ਦਿਮਾਗ ਲਾਇਆ ਇੱਕ ਅਫੀਸਰ ਸੀਗਾ ਪਿੱਛੇ ਬੈਠਾ ਹੋਇਆ, ਮੈਂ ਦੇਖਦਾ ਵੀ ਉਹਨਾਂ ਦਾ ਸੀਨੀਅਰ ਲੱਗਦਾ ਹੈ, ਕਿਉਂਕਿ ਜਿਹੜਾ ਜੂਨੀਅਰ ਹੁੰਦਾ ਉਹਨਾਂ ਦਾ ਕਲਾ ਹੁਕਮੀ ਵਜਾਉਣਾ ਹੁੰਦਾ, ਜਾਂ ਉਹ ਪ੍ਰਿੰਸੀਪਲ ਸਾਹਿਬ ਨੇ ਕਹਿਤਾ ਉਹ ਸੰਤਰੀ ਦਾ ਉਹੀ ਕੁਛ ਕਰਨਾ, ਜੇ ਉਹਨਾਂ ਨੇ ਕਹਿਤਾ ਪ੍ਰਿੰਸੀਪਲ ਸਾਹਿਬ ਨੇ ਬਹਿਣ। ਮੈਂ ਸਿੱਧਾ ਜਾ ਕੇ ਉਹਨਾਂ ਦੇ ਅਫੀਸਰ ਨਾਲ ਰਿਕੁਐਸਟ ਕੀਤੀ, ਮੈਂ ਥੋੜਾ ਆਪਣੇ ਇੰਟਰੋਡਕਸ਼ਨ ਸੀ ਕਿ ਮੈਂ ਇੰਡੀਅਨ ਮੀਡੀਆ ਤੋਂ ਹਾਂ ਔਰ ਮੈਂ ਇੱਥੇ ਬਾਈਕ ਦੇ ਉੱਤੇ ਯਾਤਰਾ ਕਰਨ ਵਾਸਤੇ ਆਇਆ, ਮੇਰੇ ਸਾਥੀ ਨੇ ਮਾਲ ਮੇਰੀ ਸਮੱਸਿਆ ਹੈਗੀ ਹੈ, ਤਾਂ ਉਹ ਕਹਿੰਦੇ ਵੀ ਯਾਰ ਮੈਂ ਵੀ ਹੈਲਪਲੈਸ ਹਾਂ, ਪਰ ਇਹ ਹੈ ਕਿ 3 ਮਿੰਟ ਤੁਹਾਡੇ ਕੋਲ ਹੈਗੇ ਨੇ, ਤੁਸੀਂ ਇਮੀਗ੍ਰੇਸ਼ਨ ਵਿੱਚ ਚਲੇ ਜਾਓ, ਤਾਂ ਉੱਥੇ ਜਿਹੜਾ ਹੈਗਾ ਮਤਲਬ ਜਿਹੜੇ ਹੈਗੇ ਮਤਲਬ ਦੁਬਾਰੇ ਅਰਾਈਵਲ ਪਾਉਣ ਲੱਗ ਪਏ। ਮੈਂ ਠੀਕ ਹੈ, ਚਲੋ ਉਹਨਾਂ ਨੇ ਲਾਭ ਲੱਗਾ, ਮੈਂ ਠੀਕ ਹੈ, ਪਰ ਦੇਖਦੇ ਉਹਦੀ ਇਹ ਸੀ ਕਿ ਜਿਹੜਾ ਇਮੀਗ੍ਰੇਸ਼ਨ ਦਾ ਆਫਿਸ ਹੈ ਉਹ ਇੱਥੋਂ ਮਤਲਬ 1 ਕਿਲੋਮੀਟਰ ਜਿਹੜੀ ਵੜ ਸੀ, ਤੇ ਬਾਈਕ ਸਾਡੇ ਅਸੀਂ ਉਹ ਸਾਈਲੈਂਟ ਦੇ ਵਿੱਚ ਖੜੇ ਸੀ, ਹੁਣ ਸਾਈਲੈਂਟ ਵਾਲਾ ਐਂਟਰ ਨਹੀਂ ਕਰਾਉਂਦੇ ਸੀ, ਤਾਂ ਅਸੀਂ ਕੀ ਹੈ ਕਿ ਹੁਣ 1:30 ਬੰਦਾ ਆਇਆ ਸੀ ਰਿਟਾਇਰ ਹੁੰਦਾ ਸੀ 62 ਸਾਲ ਦਾ, ਤਾਂ ਅਸੀਂ ਕਿਹਾ ਵੀ ਮਾਤਾ ਜੀ ਤਾਇਆ ਹੁਣ ਮੀਟਰ ਹੈ ਕਿ 3 ਮਿੰਟਾਂ 'ਚ ਪਹੁੰਚਿਆ, ਉੱਥੇ 5 ਸਾਲ ਦੇਖ ਲਾ, ਉਹ ਸਾਡੇ ਸਾਲ ਅੱਗੇ ਦੀ ਜਦੋਂ ਅਸੀਂ ਭੱਜਿਆ ਰੈਸਟ ਨਾ ਹੋਵੇ ਜੀ। ਤਾਂ ਜਿਵੇਂ ਜਿਵੇਂ ਕਰਕੇ ਜਦੋਂ ਅਸੀਂ ਪਹੁੰਚੇ ਇਮੀਗ੍ਰੇਸ਼ਨ, ਤਾਂ 6:30 ਨੇ ਇਮੀਗ੍ਰੇਸ਼ਨ ਬੰਦ ਹੋ ਚੁੱਕੀ ਸੀ, ਤਾਂ ਉੱਥੋਂ 3-4 ਬਾਬੂ ਜਿਹੜੇ ਸੀ ਸੁੱਟ ਗਏ ਸਿੱਖੇ ਆਉਂਦੇ ਸੀ, ਮਗਰ ਅਸੀਂ ਕਰਦੇ ਰਹੇ ਇਮੀਗ੍ਰੇਸ਼ਨ ਆਫਿਸਰ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਤੁਸੀਂ ਇਮੀਗ੍ਰੇਸ਼ਨ ਆਫਿਸਰ, ਕਹਿੰਦੇ ਹਾਂ, ਅਸੀਂ ਦੱਸਿਆ ਵੀ ਸਾਡੀ ਆਹ ਸਮੱਸਿਆ, ਉਹ ਕਹਿੰਦੇ ਵੀ ਮੈਂ ਤੁਹਾਡੇ ਇੱਕ ਬੰਦੇ ਨੂੰ ਕਿਹਾ ਸੀ, ਮੈਂ ਤੁਸੀਂ ਤਾਂ ਕਹਿੰਦੇ ਸਾਡੇ ਬੰਦੇ ਨੂੰ ਅੰਗਰੇਜ਼ੀ ਨਹੀਂ ਆਉਂਦੀ ਨਾ, ਸਾਡੇ ਹੈਗੀ ਹੈ, ਤਾਂ ਲੈਂਗੁਏਜ ਇੱਥੇ ਵੀ ਪ੍ਰੋਬਲਮ ਆ ਗਈ, ਹੁਣ ਉਹਨੇ ਹੁਣ ਕਿਹਾ ਹੋਣਾ ਵੀ ਮਤਲਬ ਤੁਹਾਨੂੰ ਉਹਨਾਂ ਨੇ ਐਂਟਰ ਨਹੀਂ ਕਰ ਦੇਣਾ, ਤਾਂ ਉਹਨੇ ਸੁਣੀ ਨਹੀਂ, ਉਹਨੇ ਐਂ ਕਰਦਾ ਕਰਦੇ ਵੀ ਕਰਦੇ ਕੋਈ ਗੱਲ ਨਹੀਂ, ਤਾਂ ਉਹਨਾਂ ਦਾ ਠੀਕ ਹੈ ਜਾਓ। ਫਿਰ ਮੈਂ ਹੁਣ ਕਿਹਾ ਉਹਨੂੰ ਇੰਗਲਿਸ਼ ਨਹੀਂ ਆਉਂਦੀ ਸੀ ਇਹ ਸਮੱਸਿਆ, ਉਹ ਕਹਿੰਦਾ ਚਲੋ ਠੀਕ ਹੈ ਲਿਆਓ ਪਾਸਪੋਰਟ ਲਿਆਓ, ਉਹਨੇ ਪਾਸਪੋਰਟ ਫੜੇ ਤੇ ਉਹ ਕਹਿੰਦਾ ਦੇਖੋ ਤੁਹਾਨੂੰ ਮੈਂ ਕਹਿੰਦਾ ਵੀ ਰਾਏਗੜ੍ਹ ਤਾਂ ਤੁਹਾਡੇ ਕੋਲ ਆ ਨਹੀਂ ਸਕਦਾ, ਪਰ ਜਿਹੜਾ ਕਿ ਤੁਹਾਡਾ ਐਡਿਟ ਕੀਤਾ ਹੋਇਆ ਉਹਨੂੰ ਕੈਂਸਲ ਕਰ ਸਕਦਾ, ਤਾਂ ਉਹਨਾਂ ਨੇ ਸਟੈਂਪਾਂ ਲਾ ਦਿੱਤੀਆਂ ਕੈਂਸਲ ਹੋ ਗਏ, ਤੇ ਮੈਂ ਹੁਣ ਅਰੈਸਟ ਨਹੀਂ ਹੋਏ, ਕਹਿੰਦਾ ਅਰੈਸਟ ਨਹੀਂ ਹੁੰਦੇ, ਪਰ ਕਹਿੰਦਾ ਇਮੀਗ੍ਰੇਸ਼ਨ ਬਾਹਰ ਨਿਕਲਣਾ ਪਊਗਾ ਤੁਹਾਨੂੰ ਇਹਨਾਂ। ਮੈਂ ਠੀਕ ਹੈ, ਕਿਉਂਕਿ 12 ਵੱਜ ਗਏ ਸੀ, ਅਸੀਂ ਜਲਦੀ ਨਾਲ ਉੱਥੋਂ ਇਮੀਗ੍ਰੇਸ਼ਨ ਬਾਹਰ ਨਿਕਲਿਆ, ਸਾਡੇ ਬਾਈਕ ਥਾਈਲੈਂਡ ਵਿੱਚ ਖੜੇ ਔਰ ਅਸੀਂ ਜਿਹੜਾ ਸੀਗਾ ਮਲੇਸ਼ੀਆ ਦੇ ਵਿੱਚ ਵਾਪਸ ਆਏ, ਤਾਂ ਉੱਥੇ ਸਾਡੇ ਕੋਲ ਕੋਈ ਕੱਪੜਾ ਨਹੀਂ ਸੀ, ਕੋਈ ਸਲੀਪਿੰਗ ਬੈਗ ਨਹੀਂ ਸੀ, ਕੋਈ ਕੁਛ ਨਹੀਂ ਸੀ, ਤੇ ਸਰਦੀ ਦੀ ਰੁੱਤ ਸੀ ਜਿਸ ਤਰ੍ਹਾਂ ਹੁਣ ਹੈਗੀ ਹੈ, ਤਾਂ ਉਹ ਜਿਹੜੀ ਰਾਤ ਅਸੀਂ ਬਾਹਰ ਕਟਾਏ, ਬਾਹਰ ਕੱਢੀ ਬਿਨਾਂ ਕਿਸੇ ਕੱਪੜੇ ਤੋਂ, ਬਿਨਾਂ ਸਲੀਪਿੰਗ ਬੈਗ ਤੋਂ, ਉਹਦੇ ਬੈਂਚ ਬੈਠੇ, ਬੈਂਚਾਂ ਦੇ ਉੱਤੇ ਬਹਿ ਕੇ ਰਾਤ ਕੱਟੀ ਬਣਾ ਸਾਰੀ, ਤਾਂ ਇਹ ਸਫ਼ਰ ਸੀਗੇ। ਤਾਂ ਕੁਛ ਪੁੱਛਣਾ ਚਾਹੁੰਦਾ ਹੋ ਤਾਂ ਥੋੜਾ ਸਵਾਗਤ ਹੈ, ਬਾਕੀ ਮੈਂ ਸੁਣਾਤੀ ਆਪਣੀ ਜੀ। 54 ਡੇਜ਼ ਜੀ, ਅਸਲ ਦੇ ਵਿੱਚ ਅਸੀਂ ਜਿਹੜਾ ਸੀਗਾ 32 ਡੇਜ਼ ਦਾ ਬਣਾਇਆ ਸੀ ਪਲੈਨ, ਤਾਂ ਸਾਨੂੰ ਸਮੱਸਿਆ ਉਹ ਆ ਗਈ ਕਿ ਨੌਂ ਉੱਥੇ ਬੈਠਣਾ ਪੈ ਗਿਆ, ਤਾਂ ਕੁਛ ਸ਼ਡਿਊਲ ਦੇਖ ਲਿਆ ਗਿਆ, ਵਿਗੜ ਗਿਆ ਸਾਡਾ, ਇਹਦੇ ਲਈ ਸਰੰਜਾ ਦਿਨ ਲੱਗ ਗਏ।